हाँ जी, एक बार फिर तो तुहाडे लई लैके आए हां कार बाजार वाली वीडियो। ये नवें कार बाजार की वीडियो आ, इतों की वीडियो असी फस्ट टाइम बना रहे हैं ते इतों तुहानू बेस्ट प्राइस दे विच सारिया ही कारा मिल जाणगियां। असी पिछली वीडियो बनाई सी, वीडियो दे थल्ले कमेंट आए सीगे कि गड्डियां जिहड़ियां हैगियां महंगियां हैगियां, सो इस करके ना आपां तुहाडे लई बेस्ट प्राइस वाली कार मार्केट की वीडियो लैके आए हैं। इतों तुहानू सारिया ही गड्डियां वधिया प्राइस दे विच मिल जाणगियां। बाकी तुसी वीडियो दे विच प्राइस आप ही वेख लियो भी तुहाडे हिसाब नाल प्राइस ठीक आया या फिर नहीं ठीक हैगा, ज़्यादा या घट आ वो तुसी वेखना वा वीडियो दे विच। पर मैं वीडियो बनाईए, मैनू जिहड़ा वा प्राइस वधिया लगा, इहनां दा सही लगा प्राइस, ते इस वीडियो दे विच सारी ही गड्डियां विखावांगे, तुहानू प्राइस भी दसांगे। वीडियो दे एंड च तुहानू इहनां दा कॉन्टैक्ट नंबर ते एड्रेस भी देवांगे। बस तुसी वीडियो नूं एंड तक देखियो, स्किप बिल्कुल भी ना करियो, पहलां तो ही लाइक कर दियो वीडियो नूं। हाँ जी, सत श्री अकाल जी सारयां नूं, ते एक होर नवी कार बाजार की वीडियो तुहाडे लई लैके आए हां। इस कार बाजार की वीडियो असीं फस्ट टाइम बना रहे हां ते इत्थों तुहानूं बेस्ट प्राइस दे विच सारियां ही कारां मिल जाणगियां, गड्डियां मिल जाणगियां। लग्जरी सैगमेंट भी हैगा वा ते नॉर्मल सैगमेंट भी हैगा वा, सारियां ही गड्डियां मिल जाणगियां। इस वीडियो दे विच तुहानूं गड्डियां विखावांगे ते प्राइस दस्सांगे, बस तुसीं वीडियो नूं एंड तक देखियो, स्किप बिल्कुल भी ना करियो। ऑल राइट गाइस, सो ये हैगे आ भाजी कार सेलर, मतलब ओनर हैगे आ शॉप दे। की हाल है भाजी, ठीक हो जी? ठीक है जी, तुसीं सुनाओ? वधिया जी वधिया। ते अपने कोल जी गड्डियां लग्जरी भी हैगियां, नॉर्मल भी हैगियां, सारियां ही तकरीबन मेरे खड़ियां अपने कोल। अच्छा जी, हां जी, ते सारियां ही गड्डियां मिल जाणगियां। ते शुरुआत करते हैं आपां इस गड्डी तो, ठीक है जी? ठीक है जी। किन्ना मॉडल है जी ये? वीरे 2012 मॉडल है ये। गड्डी केड़ी है जी? फोर्ड फिगो डीजल दी। अच्छा जी, हां जी, 1.5 लाख डिमांड है दी। अच्छा, बाकी मौके ते 5-7 हज़ार भी आपां कर दांगे, 10 हज़ार भी आ। अच्छा जी, ते चली किन्नी होगी? चली वीरे ये चली है 84-85 हज़ार किलोमीटर चली हुई है। अच्छा जी, हां जी, ठीक है जी। ते गड्डी तुहानू अगो लुक वेख सकदे हो तुसीं, PB11 नंबर आ ते कलर तुहाडे सामने आ, ते उस तों बाद टायरां दी कंडीशन देख सकदे हो तुसीं। उस तो बाद तुहानू पिछों लुक विखाउने आ, ये जिहड़ी हैगी है गड्डी दी पिछों लुक हैगी है, आ वेख सकदे हो तुसीं। ते इत्थों ही विखा दो, इधरों ही विखा दो। ते ये अंदर दी कंडीशन है जी, इहदी स्टेयरिंग साइड तों कंडीशन है, ते ये पिछली खुली है, चलो बाहरों ही दिखा देंगे, कोई गल नहीं। ते ठीक है जी, नेक्स्ट गड्डी केड़ी है जी? नेक्स्ट वेरे स्विफ्ट खड़ी है अपने कोल, VDI। ओके जी। 2013 मॉडल दी। अच्छा जी, सारी नवी कार है। अच्छा, फर्स्ट ओनर। अच्छा जी, ठीक है, गड्डी निगाह मारो पहला। हाँ, रेट इहदा आपां दे दांगे लास्ट यस नूं वाली 3,70,000 दी फाइनल, घट नहीं होना हैगा। अच्छा, 4 लाख मंगदे आ। अच्छा जी, 3,70,000 दी यस नूं होनी है अपनी गड्डी। ओके जी। ते गड्डी दी कंडीशन आ, टायरां दी कंडीशन है जी? टायर है। अच्छा जी, नवे टायर है, फर्स्ट ओनर है, नवे सीट कवर है, सारी गड्डी सील्ड है, एक अद्धा पीस टचिंग जरूर होएगा। हाँ जी, ठीक है। ते देख सकते हो तुसी अंदरों दी, अंदरों कंडीशन है गड्डी दी, ते ए पिछली साइड तो तुसी कंडीशन देख सकते हो। चंडीगढ़ नंबर आ, चंडीगढ़ 01 ए पिछों दी कंडीशन आ। ते प्राइस तुहानू दसता वा, मॉडल भी दसता वा, ठीक है जी। नेक्स्ट गड्डी केड़ी है जी? नेक्स्ट वीरे अपने को i20 खड़ी है, 18 मॉडल दी। अच्छा जी, HP नंबर है? नंबर है जी, ये हिमाचल वालों वास्ते है ये। अच्छा जी, 2018 टॉप मॉडल है ये, पेट्रोल दी है, सेकंड ओनर गड्डी है। अच्छा, लास्ट यस नो वाली गल 5.5 लाख रुपया कितों भी नहीं मिलनी हैगी, 5.5 लाख रुपए दी आपां गड्डी दे दांगे ये। ओके जी। ते हां तुसीं वेखो नंबर जिहड़ा हैगा वा HP दा, इह दिखाता, इह अग्गों कंडीशन है, दवांगे आपां NOC नाल दवांगे। हां जी, ठीक है, सारे डॉक्यूमेंट्स कंप्लीट है। अच्छा, सारियां ही गड्डियां ਨੂੰ ਦਵਾਂਗੇ ਉੱਥੇ? हां हां, सारे नाम करा के भी दवांगे आपां। ओके जी, नाम भी करा के देंगे। ते ਇੱਥੋਂ ਅੱਗੋਂ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪਿੱਛੋਂ ਤੁਹਾਨੂੰ ਵਿਖਾਈ ਦਿੱਤਾ ਸੀ ਤੇ ਅੰਦਰੋਂ ਦਿਖਾ ਦਿਓ, ਪੂਰੀ ਮਤਲਬ ਨਵੀਂ ਮਰਗੀ ਗੱਡੀ ਹੈਗੀ ਏ, 2018 ਮਾਡਲ, ਤੇ ਨਵੀਂ ਹੋਊਗੀ ਗੱਡੀ, ਅੰਦਰੋਂ ਦੇਖ ਸਕਦੇ ਹੋ ਤੁਸੀਂ, ਇੱਧਰੋਂ ਵਿਖਾ ਦਿਓ, ਖੋਲੀਏ ਤੇ ਆਹ ਵੇਖੋ ਤੁਸੀਂ ਅੰਦਰੋਂ ਕੰਡੀਸ਼ਨ ਵੇਖ ਸਕਦੇ ਹੋ ਗੱਡੀ ਦੀ, ਜਮਾਂ ਨਵੀਂ ਪਈ ਏ। ਸਿਰਫ 31,000 ਚੱਲੀ ਆ, ਇਹ 31,000 ਚੱਲੀ ਹੋਈ ਏ, ਸਿਰਫ 2018 ਮਾਡਲ ਏ। ਤੇ ਵੇਖ ਸਕਦੇ ਹੋ ਯਾਰ i20 ਗੱਡੀ ਹੈਗੀ ਏ, ਤੇ ਆ ਟਾਇਰ ਦੀ ਕੰਡੀਸ਼ਨ ਹੈਗੀ ਏ, ਵੇਖ ਸਕਦੇ ਹੋ, ਠੀਕ ਹੈ ਜੀ। ਨੈਕਸਟ ਗੱਡੀ ਕਿਹੜੀ ਵਿਖਾਉਣੀ ਹੈ ਜੀ? ਨੈਕਸਟ ਵੀਰੇ ਆਪਣੇ ਕੋਲ ਐਲਟਿਸ ਖੜੀ ਹੈ, ਪੈਟਰੋਲ ਦੀ ਕਰੋਲਾ ਐਲਟਿਸ। ਅੱਛਾ ਜੀ, ਟੋਇਟਾ ਕਰੋਲਾ। ਅੱਛਾ ਜੀ, ਇਹ ਹੈਗੀ ਹੈ ਜੀ 2008 ਦਸੰਬਰ ਹੈ ਜੀ। ਅੱਛਾ ਜੀ, ਇਹ ਚੰਡੀਗੜ੍ਹ ਦਾ ਨੰਬਰ ਹੈ, ਫਸਟ ਓਨਰ ਹੈ,
जज शाह की कार है, बिल्कुल वधिया कंडीशन च पई है, टायर टप्पा और स्टॉप मॉडल है विद वुडन इंटीरियर। अच्छा जी, डबल एयर बैग, ABS अलॉय, सारे लग्जरी कार वाले फीचर है इहदे विच। हां जी, इह आपां 275 मंगा, इह थानू 255,000 रुपए की लास्ट ईएस नो कार दे दांगे। पूरे चंडीगढ़ च थानू इस रेट ते कार नहीं मिलूगी। अच्छा जी, चंडीगढ़ नंबर ठीक है जी। ते तुसी वेख सकदे हो चंडीगढ़ 04 नंबर हैगा, पिछों दी कंडीशन हैगी है, ते अगों विखाउने आ तुहानू हुण। ते आ वेखो जी, ਇਹ ਹੈਗੀ ਹੈ ਅੱਗੇ ਦੀ ਕੰਡੀਸ਼ਨ ਹੈ ਇਹਦੀ, ਅਤੇ ਹੁਣ ਅੰਦਰੋਂ ਵੀ ਦਿਖਾਉਂਦੇ ਹਾਂ, ਅੰਦਰੋਂ ਵੀ ਦਿਖਾ ਦਿਓ ਜੀ। ਅਤੇ ਹੁਣ ਤੁਹਾਨੂੰ ਇੱਥੋਂ ਹੀ ਵਿਖਾ ਦਿਓ, ਅਤੇ ਅੰਦਰ ਦੀ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਇੱਧਰੋਂ ਵੀ ਵੇਖ ਸਕਦੇ ਹੋ ਜੀ। ਠੀਕ ਹੈ ਜੀ, ਅਤੇ ਨੈਕਸਟ ਗੱਡੀ ਕਿਹੜੀ ਹੈ ਜੀ? ਤੀਸਰੀ ਗੱਡੀ ਵੀਰੇ ਆਪਣੇ ਕੋਲ ਹੈਗੀ ਆ BM 525D। ਅੱਛਾ ਜੀ, ਇਹਦੇ ਬਾਰੇ ਇਨਫੋਰਮੇਸ਼ਨ? ਇਹਦੀ ਵੀਰੇ ਚੰਡੀਗੜ੍ਹ ਦਾ ਨੰਬਰ ਹੈ, ਇਹ ਸੈਕਿੰਡ ਓਨਰ ਗੱਡੀ ਹੈ, ਸ਼ਾਇਦ ਥਰਡ ਹੈ ਇਹ। ਅੱਛਾ ਜੀ, ਇਹ ਆਪਣੇ 9.5 ਲੱਖ ਡਿਮਾਂਡ ਹੈ, ਬਾਕੀ ਥੋੜਾ ਬਹੁਤਾ ਜੋ ਹੋਏਗਾ ਮੌਕੇ ਤੇ ਕਰ ਦਾਂਗੇ ਆਪਾਂ। 9 ਲੱਖ ਦੀ ਗੱਡੀ ਦੇ ਦਾਂਗੇ ਆਪਾਂ ਫਾਈਨਲ। ਮਾਡਲ ਹੈ ਜੀ ਇਹ 2011 ਮਾਡਲ ਹੈ ਭਾਜੀ, 11। ਅੱਛਾ ਜੀ, ਠੀਕ ਹੈ ਜੀ। ਤੇ ਤੁਸੀਂ ਵੇਖ ਸਕਦੇ ਹੋ ਪਿੱਛੋਂ ਕੰਡੀਸ਼ਨ ਹੈ ਗੱਡੀ ਦੀ, ਲੁੱਕ ਆ, ਤੇ ਟਾਇਰਾਂ ਦੀ ਦਿਖਾਓ ਜੀ। ਤੇ ਆ ਟਾਇਰਾਂ ਦੀ ਕੰਡੀਸ਼ਨ ਹੈ, ਤੇ ਗੱਡੀ ਅੰਦਰੋਂ ਵੀ ਵਿਖਾ ਦਿੰਦੇ ਆ ਤੁਹਾਨੂੰ, ਅੰਦਰੋਂ ਵੇਖ ਸਕਦੇ ਹੋ ਕੰਡੀਸ਼ਨ। ਅੱਛਾ ਜੀ, ਤੇ ਪਿੱਛੇ ਇਹਦੇ ਸਕਰੀਨਾਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਤੇ ਅੱਗੋਂ ਵੀ ਵਿਖਾ ਦਿਓ ਖੋਲ ਕੇ ਸਟੀਅਰਿੰਗ ਸਾਈਡ ਤੋਂ ਗੱਡੀ, ਅੱਗੋਂ ਨਹੀਂ ਖੋਲਣੀ, ਚਲੋ ਕੋਈ ਗੱਲ। ਹਾਂਜੀ, ਇਹ 'ਚ ਸਨਰੂਫ ਵੀ ਹੈਗੀ ਹੈ, ਆਹ ਵੇਖ ਸਕਦੇ ਯਾਰ ਸਨਰੂਫ ਵੀ ਹੈਗੀ ਹੈ। ਅਤੇ ਅੱਗੋਂ ਤੁਹਾਨੂੰ ਕੰਡੀਸ਼ਨ ਵਿਖਾ ਦਿੰਦੇ ਹਾਂ ਗੱਡੀ ਦੀ, ਅੱਗੋਂ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਚੰਡੀਗੜ੍ਹ 01 ਨੰਬਰ ਹੈ, ਅਤੇ ਬਲੈਕ ਕਲਰ ਆ ਗੱਡੀ ਦਾ। ਅਤੇ ਠੀਕ ਹੈ ਜੀ, ਪ੍ਰਾਈਜ਼ ਅਤੇ ਮਾਡਲ ਤੁਹਾਨੂੰ ਦੱਸ ਹੀ ਦਿੱਤਾ ਸੀ। ਨੈਕਸਟ ਕਿਹੜੀ ਆ ਗਈ ਹੈ ਜੀ? ਨੈਕਸਟ ਵੀਰੇ ਆਪਣੇ ਕੋਲ ਹੋਂਡਾ ਅਕੋਰਡ ਖੜੀ ਹੈ 2008 ਮਾਡਲ ਦੀ। ਅੱਛਾ ਜੀ, ਸੈਕਿੰਡ ਓਨਰ ਹੈ, ਸਾਰੀ ਓਰੀਜਨਲ ਹੈ। ਅੱਛਾ ਜੀ, ਵਾਈਟ ਕਲਰ ਦੀ ਹੈ। ਅੱਛਾ ਜੀ, ਅਤੇ ਇਹਦੀ ਡਿਮਾਂਡ ਹੈਗੀ ਜੀ 2,75,000, 2,60,000 ਦੀ ਆਪਾਂ, 2.5 ਲੱਖ ਦੀ ਆਪਾਂ ਲਾਸਟ ਦੇ ਦਾਂਗੇ ਗੱਡੀ। ਅੱਛਾ ਜੀ, ਯੈਸ ਮੋਲੀ ਗੱਲ, ਓਕੇ ਜੀ। ਤੇ ਦਿਖਾਓ ਜੀ ਦਾ ਨੰਬਰ ਹੈ ਇਹਦਾ। ਅੱਛਾ ਜੀ, VIP ਨੰਬਰ, VIP ਨਹੀਂ ਕਹਿੰਦੇ ਆਪਾਂ, ਵਧੀਆ ਨੰਬਰ ਲੱਗਿਆ ਹੋਇਆ ਨੰਬਰ ਦੇਖ ਸਕਦੇ ਹੋ, 0234 ਨੰਬਰ ਹੈਗਾ ਇਹਦਾ। ਠੀਕ ਹੈ ਜੀ, ਤੇ ਇਹ ਅੱਗੋਂ ਕੰਡੀਸ਼ਨ ਸੀਗੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਅਤੇ ਅੰਦਰ ਦੀ ਵੀ ਤੁਹਾਨੂੰ ਕੰਡੀਸ਼ਨ ਵਿਖਾ ਦਿੰਦੇ ਹਾਂ, ਅੰਦਰ ਦੀ ਦਿਖਾ ਦਿਓ ਜੀ, ਇੱਧਰੋਂ ਸਟੀਅਰਿੰਗ ਸਾਈਡ ਤੋਂ, ਇੱਧਰੋਂ ਵਿਖਾ ਦਿਓ ਜੀ ਸਟੀਅਰਿੰਗ ਸਾਈਡ ਤੋਂ। ਅਤੇ ਆਹ ਵੇਖ ਸਕਦੇ ਹੋ ਤੁਸੀਂ, ਇਹ ਜਿਹੜੀ ਹੈਗੀ ਹੈ ਸਟੀਅਰਿੰਗ ਸਾਈਡ ਤੋਂ ਕੰਡੀਸ਼ਨ ਹੈ। ਠੀਕ ਹੈ ਜੀ, ਇਹ ਗੱਡੀ ਦੀ ਪਿੱਛੇ ਦੀ ਲੁੱਕ ਹੈਗੀ ਹੈ, ਅਤੇ ਮਾਡਲ ਅਤੇ ਪ੍ਰਾਈਜ਼ ਉਹ ਤੁਹਾਨੂੰ ਦੱਸ ਹੀ ਦਿੱਤਾ ਸੀ। ਹੁਣ ਨੈਕਸਟ ਗੱਡੀ ਆ ਗਈ ਹੈ ਜੀ, ਨੈਕਸਟ ਗੱਡੀ ਹੈਗੀ ਇਹ ਕਿਹੜੀ ਹੈ ਜੀ? ਨੈਕਸਟ ਵੀਰੇ ਆਪਣੇ ਕੋਲ ਵਰਨਾ ਫਲੂਡਿਕ ਹੈ ਭਾਜੀ। ਅੱਛਾ ਜੀ, 2012 ਮਾਡਲ ਹੈ, ਫਸਟ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ, ਲੇਡੀ ਡਰਾਈਵਨ ਕਾਰ ਹੈ, ਸਿਰਫ ਕਾਲਜ ਤੋਂ ਘਰ, ਘਰ ਤੋਂ ਕਾਲਜ ਚੱਲੀ ਵੀ ਹੈ, ਜਨਮ 90,000 ਕਾਰ ਚੱਲੀ ਵੀ ਹੈ। ਅੱਛਾ ਜੀ, ਅਲੋਏ ਟਾਇਰ, ਏਅਰ ਬੈਗ, ABS, ਲੈਦਰ ਸੀਟਾਂ ਸਭ ਕੁਝ ਹੈਗੀ ਹੈ। ਅੱਛਾ ਜੀ, ਬਹੁਤ ਸਾਫ਼ ਸੁਥਰੀ ਕਾਰ ਹੈ। ਇਹਦਾ ਆਪਾਂ ਪ੍ਰਾਈਸ ਰੱਖਿਆ 4.25 ਲੱਖ ਰੁਪਿਆ, ਬਟ ਜਿਹੜੀ ਲਾਸਟ ਇੱਕ ਟੱਕ ਦੇਣ ਵਾਲੀ ਗੱਲ ਹੈ ਉਹ ਆਪਾਂ ਦੇਣੀ 3,90,000 ਰੁਪਏ ਦੀ। ਅੱਛਾ ਜੀ, ਪੂਰੇ ਚੰਡੀਗੜ੍ਹ 'ਚ ਤੁਹਾਨੂੰ 12 ਮਾਡਲ, ਕੋਈ ਵੀ 4.5-5 ਲੱਖ ਰੁਪਏ ਤੋਂ ਥੱਲੇ ਨਹੀਂ ਮੰਗਦਾ। ਆਪਾਂ 3,90,000 ਰੁਪਏ ਦੀ ਫਸਟ ਓਨਰ ਕਾਰ ਦੇਵਾਂਗੇ, ਬਾਕੀ ਤੁਸੀਂ ਦੇਖੋਗੇ। ਅਤੇ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਚੰਡੀਗੜ੍ਹ ਨੰਬਰ ਹੈਗਾ ਵਾ, ਚੰਡੀਗੜ੍ਹ 01, ਇਹ ਇਹਦੀ ਅੱਗੇ ਦੀ ਕੰਡੀਸ਼ਨ ਆ, ਅਤੇ ਅੰਦਰੋਂ ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਟਾਇਰਾਂ ਦੀ ਕੰਡੀਸ਼ਨ ਆ, ਅਤੇ ਅੰਦਰ ਦੀ ਕੰਡੀਸ਼ਨ ਵੀ ਵਿਖਾਉਂਦੇ ਹਾਂ ਹੁਣ। ਅਤੇ ਇੱਥੋਂ ਖੁੱਲ੍ਹ ਜਾਏਗਾ, ਦੇਖ ਕੇ ਖੋਲਿਓ। ਅਤੇ ਆਹ ਹੈਗੀ ਇਹਦੇ ਅੰਦਰ ਦੀ ਕੰਡੀਸ਼ਨ ਹੈਗੀ ਆ ਗੱਡੀ ਦੀ, ਆਹ ਤੁਸੀਂ ਵੇਖ ਸਕਦੇ ਹੋ। ਅਤੇ ਇੱਧਰੋਂ ਵੀ ਵਿਖਾ ਦਿਓ ਮਾੜਾ, ਪਿਛਲੀ ਸੀਟ ਖੋਲ੍ਹ ਕੇ ਨਾ। ਅਤੇ ਇਹ ਪਿਛਲੀ ਸੀਟਾਂ ਦੀ ਲੁੱਕ ਹੈਗੀ ਹੈ ਗੱਡੀ ਦੀ, ਅਤੇ ਪਿੱਛੋਂ ਵਿਖਾ ਦਿਓ ਲੁੱਕ। ਅਤੇ ਆਹ ਹੈਗੀ ਹੈ ਜੀ ਪਿੱਛੋਂ ਲੁੱਕ, ਬਾਕੀ ਤੁਹਾਨੂੰ ਮਾਡਲ ਅਤੇ ਪ੍ਰਾਈਜ਼ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਅਤੇ ਨੈਕਸਟ ਗੱਡੀ ਕਿਹੜੀ ਹੈ ਸਰ? ਇਹ ਹੋਂਡਾ ਸਿਟੀ ਹੈ ਜੀ, 2011 ਮਾਡਲ, VMT। ਅੱਛਾ, ਫਸਟ ਓਨਰ ਹੈ ਜੀ। ਅੱਛਾ ਜੀ, ਇਹ ਵੀ ਅਫਸਰ ਦੀ ਕਾਰ ਹੈ ਜੀ, ਹਾਂਜੀ, ਆਲਮੋਸਟ ਓਰੀਜਨਲ ਪੇਂਟ ਦੀ ਹੈ। ਓਕੇ, ਇਸ 'ਚ 25,000 ਰੁਪਏ ਦਾ ਮਿਊਜ਼ਿਕ ਸਿਸਟਮ ਲੱਗਿਆ, ਐਂਪਲੀਫਾਇਰ, ਬੂਪਰ ਕੰਪੋਨੈਂਟ, T20 ਸਾਰਾ, ਸਟੀਅਰਿੰਗ ਤੇ ਕੰਟਰੋਲ ਹੈ, ਬਲੂਟੁੱਥ ਹੈ, ਸਭ ਕੁਝ ਹੈ ਕਾਰ ਦੇ ਅੰਦਰ। ਅੱਛਾ ਜੀ, ਇੰਸ਼ੋਰੈਂਸ ਵੀ ਹੈਗੀ ਹੈ, ਟਾਇਰ ਵੀ ਨਵੇਂ ਹੈ, ਲੈਦਰ ਦੀ ਸੀਟ ਹੈ। ਅੱਛਾ ਜੀ, ਠੀਕ ਹੈ ਜੀ, ਇਹ ਗੱਡੀ ਪੂਰੇ ਚੰਡੀਗੜ੍ਹ 'ਚ ਤੁਹਾਨੂੰ ਇਹਦਾ 3.5-4 ਲੱਖ ਰੁਪਏ ਥੱਲੇ ਕੋਈ ਕਾਰ ਨਹੀਂ ਦਿੰਦਾ। ਆਪਾਂ ਇਹਦੀ ਡਿਮਾਂਡ 3.5 ਰੱਖੀਏ, 3,30,000 ਰੁਪਏ ਦੀ ਕਾਰ ਤੁਹਾਨੂੰ ਯੈਸ ਨੂੰ ਦੇ ਦਾਂਗੇ। ਅੱਛਾ ਜੀ, ਠੀਕ ਹੈ ਜੀ। ਅਤੇ ਗੱਡੀ ਦੀ ਲੁੱਕ ਵੇਖ ਸਕਦੇ ਹੋ ਤੁਸੀਂ, ਚੰਡੀਗੜ੍ਹ 01 ਇਹਦਾ ਨੰਬਰ ਹੈਗਾ, ਅੰਗੋ ਕੰਡੀਸ਼ਨ ਹੈਗੀ ਹੈ ਗੱਡੀ ਦੀ, ਤੁਸੀਂ ਸਕਰੀਨ 'ਤੇ ਆ ਤੁਹਾਡੇ ਸਾਹਮਣੇ। ਅਤੇ ਆਹ ਟਾਇਰਾਂ ਦੀ ਕੰਡੀਸ਼ਨ ਹੈ, ਟਾਇਰਾਂ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਖੁੱਲ੍ਹੀ ਹੈ ਜੀ ਗੱਡੀ, ਅਤੇ ਗੱਡੀ ਖੁੱਲ੍ਹੀ ਹੈ, ਅਤੇ ਅੰਦਰੋਂ ਵੀ ਤੁਹਾਨੂੰ ਦੇਖ ਸਕਦੇ ਹੋ ਸਟੀਅਰਿੰਗ ਸਾਈਡ ਤੋਂ ਜਿਹੜੀ ਹੈਗੀ ਹੈ ਗੱਡੀ ਦੀ ਕੰਡੀਸ਼ਨ ਹੈ। ਅਤੇ ਸਾਰਾ ਸਿਸਟਮ ਇਹਦੇ ਵਿੱਚ ਲੱਗਾ ਹੋਇਆ ਭਾਜੀ ਨੇ ਦੱਸਿਆ ਵਾ। ਅਤੇ ਇਹ ਪਿਛਲੀ ਸੀਟ ਦੀ ਕੰਡੀਸ਼ਨ ਹੈਗੀ ਹੈ, ਤੁਹਾਡੇ ਸਾਹਮਣੇ ਵੇਖ ਸਕਦੇ ਹੋ ਗੱਡੀ ਦੀ। ਠੀਕ ਹੈ ਜੀ, ਅਤੇ ਪਿੱਛੋਂ ਲੁੱਕ ਵਿਖਾ ਦਿਓ।
ਤੇ ਆ ਗੱਡੀ ਦੀ ਜਿਹੜੀ ਹੈਗੀ ਹੈ ਯਾਰ ਪਿਛਲੀ ਲੋਕੇ ਤੁਹਾਡੇ ਸਾਹਮਣੇ ਆ ਦੇਖ ਸਕਦੇ ਹੋ ਠੀਕ ਹੈ ਜੀ ਆ ਸਿਸਟਮ ਲੱਗਿਆ ਜੀ ਇਹ ਕਿਹੜਾ ਸਿਸਟਮ ਹੈ ਜੀ ਆ ਵੂਫਰ ਐਂਪਲੀਫਾਇਰ ਸਾਰਾ ਮਹਿੰਗਾ 뮤직 ਸਿਸਟਮ ਇਸ ਕਾਰ ਦੇ ਅੰਦਰ ਲੱਗਿਆ ਹੈ ਅੱਛਾ ਜੀ ਇਹ ਜੋ ਨਾਲ ਹੈ ਆਪਾਂ ਕਾਰ ਦੇ ਨਾਲ ਲੈਣਾ ਬਹੁਤ ਵਧੀਆ 뮤직 ਸਿਸਟਮ ਸਾਊਂਡ ਸਿਸਟਮ ਲੱਗਿਆ ਬੰਦੇ ਨੂੰ ਖਰਚਾ ਕਰਨ ਦੀ ਕੋਈ ਲੋੜ ਨਹੀਂ ਪਈ ਅੱਛਾ ਜੀ ਇਹ ਐਕਸਟਰਾ 25000 ਰੁਪਏ ਲੱਗਦਾ ਹੈ ਬਟ ਆਪਾਂ ਕਾਰ ਦੇ ਨਾਲ ਦੇਵਾਂਗੇ ਇਸੇ ਪ੍ਰਾਈਸ ਦੇ ਵਿੱਚ ਠੀਕ ਹੈ ਜੀ ਤੇ ਆ ਜਿਹੜਾ 뮤직 ਸਿਸਟਮ ਲੱਗਾ ਹੋਇਆ ਵੱਖਰਾ ਲਵਾਇਆ ਵਾ ਤੇ ਤੁਹਾਨੂੰ ਗੱਡੀ ਦੇ ਨਾਲ ਹੀ ਦੇਣਗੇ ਇਸੇ ਪ੍ਰਾਈਸ 'ਚ ਨੈਕਸਟ ਗੱਡੀ ਕਿਹੜੀ ਹੈ ਸਰ ਆ ਨੈਕਸਟ ਜੀ ਸੇਮ ਹੌਂਡਾ ਸਿਟੀ ਜੀ ਆਈਵੀ ਟੈਕ 2009 ਮਾਡਲ ਹੈ ਜੀ ਮੇਰਾ ਫਰਸਟ ਓਨਰ ਹੈ ਜੀ ਵੀਆਈਪੀ ਨੰਬਰ ਹੈ 8181 ਅੱਛਾ ਜੀ ਇਹ ਵੀ ਚੰਡੀਗੜ੍ਹ ਦੀ ਓਰੀਜਨਲ ਕਾਰ ਹੈ ਇਹਦੇ ਵੀ ਜ਼ਿਆਦਾ ਪੀਸ ਪੇਂਟ ਨਹੀਂ ਹੈਗੇ ਸਾਰੀ ਸੀਲਡ ਹੈ ਜੀ ਲੈਦਰ ਸੀਟਾਂ ਡਬਲ 에ਅਰ ਬੈਗ ਹੈ ਕੰਟਰੋਲ ਸਟੀਅਰਿੰਗ ਤੇ ਹੈਗੇ ਆ ਅੱਛਾ ਜੀ ਫੋਲਡ ਆਪਣਾ ਰਿਮੋਟ ਵਾਲੀ ਚਾਬੀ ਹੈ ਇਹਦੀ ਲੋਕਲ ਮਾਈਲੇਜ ਦੀ 16-17 ਦੀ ਹੈ ਇਹ ਕਾਰ ਦੀ ਆਪਾਂ ਡਿਮਾਂਡ ਰੱਖੀ 275 ਦੀ ਆਪਾਂ 260000 ਰੁਪਏ ਦੀ ਇਸ ਨੂੰ ਕਾਰ ਦਵਾਂਗੇ ਫਸਟ ਓਨਰ ਵਿਦ ਇੰਸ਼ੋਰੈਂਸ ਅੱਛਾ ਜੀ ਠੀਕ ਹੈ ਜੀ ਤੇ ਇਹ ਪਿੱਛੋਂ ਸ਼ੁਰੂ ਕਰਦੇ ਆ ਆਪਾਂ ਇਹ ਪਿਛਲੀ ਲੁੱਕ ਹੈਗੀ ਆ ਨੰਬਰ ਤੁਸੀਂ ਦੇ ਸਕਦੇ ਹੋ ਪਿੱਛੋਂ ਲੁੱਕ ਹੈਗੀ ਗੱਡੀ ਦੀ ਤੇ ਹੁਣ ਟਾਇਰ ਅਲੋਏ ਦੀ ਵਿਖਾ ਦਿਓ ਕੰਡੀਸ਼ਨ ਤੇ ਆ ਆਪਣਾ ਟਾਇਰਾਂ ਦੀ ਕੰਡੀਸ਼ਨ ਹੈ ਇਹਦੀ ਤੇ ਹੁਣ ਅੰਦਰੋਂ ਵਿਖਾ ਦਿੰਦੇ ਆ ਤੁਹਾਨੂੰ ਤੇ ਇਧਰੋਂ ਵੇਖੋ ਤੁਸੀਂ ਪਹਿਲਾਂ ਅੱਗੇ ਦੀ ਲੁੱਕ ਵੇਖੋ ਇਹ ਗੱਡੀ ਦੀ ਅੱਗੇ ਦੀ ਲੁੱਕ ਹੈਗੀ ਹੈ ਤੇ ਅੰਦਰੋਂ ਸ਼ਾਇਦ ਹੀ ਖੁੱਲੀ ਹੋਵੇ ਇੱਥੋਂ ਹੀ ਵਿਖਾ ਦਿਓ ਕੋਈ ਨਾ ਚਾਬੀ ਇਹਦੀ ਮਿਸ ਹੋ ਗਈ ਹੈ ਤੇ ਇੱਥੋਂ ਵੇਖ ਸਕਦੇ ਹੋ ਤੁਸੀਂ ਇਹ ਅੰਦਰ ਦੀ ਕੰਡੀਸ਼ਨ ਹੈ ਜੀ ਇਹਦੀ ਤੇ ਇੱਧਰੋਂ ਵੀ ਵੇਖ ਇੱਧਰੋਂ ਵੀ ਦਿਖਾ ਦਿਓ ਪਿਛਲੀ ਸੀਟ ਤੋਂ ਵੀ ਆਹ ਤੁਸੀਂ ਵੇਖ ਸਕਦੇ ਹੋ ਕੰਡੀਸ਼ਨ ਸਾਰੀ ਤੇ ਚਾਬੀ ਲੋਕ ਖੁੱਲ ਗਿਆ ਵਾ ਤੇ ਅੰਦਰੋਂ ਵੀ ਵਿਖਾ ਦਿੰਦੇ ਹਾਂ ਅੰਦਰੋਂ ਦੇਖ ਸਕਦੇ ਹੋ ਕੰਡੀਸ਼ਨ ਠੀਕ ਹੈ ਜੀ ਪਿਛਲੀ ਇੱਧਰ ਵੀ ਵਿਖਾ ਦਿਓ ਤੇ ਆਹ ਪਿਛਲੀ ਸਾਈਡ ਦੀ ਹੈ ਅੰਦਰੋਂ ਕੰਡੀਸ਼ਨ ਠੀਕ ਹੈ ਜੀ ਤੇ ਨੈਕਸਟ ਗੱਡੀ ਕਿਹੜੀ ਹੈ ਸਰ ਟਾਟਾ ਸਫਾਰੀ ਹੈ ਜੀ ਆਹ ਦਿਖਾ ਰਹੇ ਜੀ ਅੱਛਾ ਜੀ ਤੇ ਨੈਕਸਟ ਗੱਡੀ ਆ ਗਈ ਹੈ ਟਾਟਾ ਸਫਾਰੀ ਤੇ ਅੱਗੇ ਚੱਲਦੇ ਹਾਂ ਅੱਗੇ ਜਾ ਕੇ ਗੱਲ ਕਰਦੇ ਹਾਂ ਤੇ ਹਾਂਜੀ ਇਹ ਕਿਹੜੀ ਗੱਡੀ ਹੈ ਜੀ ਇਹ ਵੀਰੇ ਟਾਟਾ ਸਫਾਰੀ ਆ ਇਹ 2011 ਮਾਡਲ ਆ ਇਹ ਅੱਛਾ ਜੀ ਟਾਇਰ ਲਾਏ ਜਮੇ ਨਵੇਂ ਲੱਗੇ ਹੋਏ ਨੇ ਅੱਛਾ ਜੀ ਸੈਕਿੰਡ ਓਨਰ ਕਾਰ ਆ ਇਹ ਅੱਛਾ ਜੀ ਇਹਦਾ ਪ੍ਰਾਈਸ ਹੈਗਾ ਜੀ 260000 ਰੁਪਿਆ ਅੱਛਾ ਜੀ 240000 ਦੀ ਆਪਾਂ ਕਾਰ ਦੇ ਦਾਂਗੇ ਸਾਰੀ ਓਰੀਜਨਲ ਅੱਗੇ ਤੋਂ ਵੀ ਪੇਂਟ ਨਹੀਂ ਹੈਗਾ ਅੱਛਾ ਜੀ ਵੀਐਕਸ ਮਾਡਲ ਆ ਗੱਡੀ ਦਾ ਅੱਛਾ ਜੀ ਠੀਕ ਹੈ ਜੀ ਪੰਜਾਬ ਦਾ ਨੰਬਰ ਹੈ ਅੱਛਾ ਜੀ ਬਾਕੀ ਤੁਸੀਂ ਦੇਖੋ ਗੱਡੀ ਚੈੱਕ ਕਰੋ ਡਿਮਾਂਡ ਡਿਮਾਂਡ ਵੀਰੇ 270000 60-70000 ਰੁਪਿਆ 240000 ਦੀ ਆਪਾਂ ਕਾਰ ਦੇ ਦਾਂਗੇ ਆਪਾਂ ਓਕੇ ਤੇ 240000 ਚ ਤੁਹਾਨੂੰ ਗੱਡੀ ਦੇ ਦੇਣਗੇ ਤੇ ਅੱਗੋਂ ਕੰਡੀਸ਼ਨ ਇੱਧਰ ਆ ਕੇ ਵਿਖਾ ਦਿਓ ਜੀ ਤੇ ਇਹ ਅੱਗੋਂ ਕੰਡੀਸ਼ਨ ਹੈਗੀ ਹੈ ਗੱਡੀ ਦੀ ਨੰਬਰ PB06 ਹੈਗਾ ਵਾ ਤੇ 240000 ਦੀ ਤੁਹਾਨੂੰ ਦੇ ਦੇਣਗੇ ਆ ਟਾਇਰ ਦੀ ਕੰਡੀਸ਼ਨ ਹੈ ਠੀਕ ਹੈ ਜੀ ਹੁਣ ਅੰਦਰੋਂ ਵਿਖਾ ਦਿਓ ਤੇ ਅੰਦਰੋਂ ਤੁਹਾਨੂੰ ਕੰਡੀਸ਼ਨ ਵਿਖਾ ਦਿੰਦੇ ਹਾਂ ਅੰਦਰ ਦੀ ਕੰਡੀਸ਼ਨ ਹੈਗੀ ਹੈ ਜੀ ਇਹਦੀ ਸਾਰੀ ਤੇ ਪਿਛਲੀ ਸੀਟ ਤੋਂ ਵੀ ਵਿਖਾਓ ਜੀ ਕੰਡੀਸ਼ਨ ਤੇ ਇਹ ਖੁੱਲ੍ਹਣਾ ਨਹੀਂ ਇੱਧਰੋਂ ਹੀ ਵਿਖਾ ਦਿਓ ਤੇ ਇਹ ਪਿਛਲੀ ਸੀਟ ਦੀ ਕੰਡੀਸ਼ਨ ਹੈਗੀ ਹੈ ਜੀ ਤੁਸੀਂ ਦੇਖ ਸਕਦੇ ਹੋ ਠੀਕ ਹੈ ਜੀ ਤੇ ਆਹ ਹੈਗੀ ਹੈ ਜੀ ਪਿੱਛੋਂ ਲੁੱਕ ਗੱਡੀ ਦੀ ਠੀਕ ਹੈ ਜੀ ਆ ਜਾਓ ਤੇ ਹੁਣ ਨੈਕਸਟ ਗੱਡੀ ਤੁਹਾਨੂੰ ਵਿਖਾਉਂਦੇ ਹਾਂ ਜੀ ਤੇ ਸਰ ਨੈਕਸਟ ਗੱਡੀ ਕਿਹੜੀ ਹੈ ਜੀ ਇਹ ਵਰਨਾ ਹੈ ਜੀ 2012 ਮਾਡਲ ਚੰਡੀਗੜ੍ਹ ਦਾ ਨੰਬਰ ਹੈ ਜੀ ਅੱਛਾ ਜੀ SX ਮਾਡਲ ਹੈ ਜੀ ਡਬਲ 에ਅਰ ਬੈਗ ਵਾਲਾ ਲੋਏ ਵਾਲਾ ਅੱਛਾ ਜੀ ਸੈਕਿੰਡ ਓਨਰ ਹੈ ਜੀ ਲੈਦਰ ਸੀਟਾਂ ਅੰਦਰ ਸਿਸਟਮ ਸਾਰਾ ਲੱਗਿਆ ਬਲੂਟੂਥ ਕਲਾਈਮੇਟ ਕੰਟਰੋਲ ਡਬਲ 에ਅਰ ਬੈਗ ਪੂਰੀ ਵਧੀਆ ਕੰਡੀਸ਼ਨ ਦੀ ਕਾਰ ਹੈ ਇੰਜਨ ਗੇਅਰ ਦੀ ਟਾਈਟ ਹੈ ਪੇਂਟ ਆਲਮੋਸਟ ਓਰੀਜਨਲ ਹੈ ਜੀ ਸਾਰੀ ਸੀਲਡ ਆ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਹਾਂਜੀ ਇਹ ਕਾਰ ਦੀ ਡਿਮਾਂਡ ਜੀ 435000 ਰੁਪਏ ਦੀ ਹੈ ਅੱਛਾ ਜੀ ਇਹ ਲਾਸਟ ਕਾਰ ਆਪਾਂ ਨੂੰ 395000 ਰੁਪਏ ਦੀ ਮਿਲੇਗੀ ਅੱਛਾ ਠੀਕ ਹੈ ਜੀ ਓਕੇ ਤੇ ਇਹਦੀ ਆਪਾਂ ਤੁਹਾਨੂੰ ਅੱਗੋਂ ਹੀ ਵਿਖਾਵਾਂਗੇ ਲੋਕ ਅੰਦਰੋਂ ਨਹੀਂ ਵਿਖਾਵਾਂਗੇ ਕਿਉਂਕਿ ਜਿਹੜੀ ਗੱਡੀਆਂ ਹੈਗੀਆਂ ਅਜੇ ਕਾਫੀ ਬਚਦੀਆਂ ਵੀਡੀਓ ਲੰਬੀ ਹੋ ਜਾਣੀ ਹੈ ਤਾਂ ਕਰਕੇ ਹੁਣ ਤੁਹਾਨੂੰ ਜਿੰਨੀਆਂ ਗੱਡੀਆਂ ਵਿਖਾਵਾਂਗੇ ਅੱਗੋਂ ਅੱਗੋਂ ਹੀ ਵਿਖਾਵਾਂਗੇ ਰਹਿਣ ਦਿਓ ਵੀਰ ਜੀ ਤੇ ਆਹ ਗੱਡੀ ਹੈਗੀ ਹੈ ਵੈਸੇ ਹੀ ਦੱਸ ਦਾਂਗੇ ਤੁਹਾਨੂੰ ਤੇ ਇਧਰੋਂ ਬਣਾਇਓ ਵੀਰ ਜੀ ਥੋੜਾ ਜਿਹਾ ਨਾ ਗੱਡੀ ਆ ਜੇ ਤੇ ਆਹ ਭਾਜੀ ਖਲੋਤੇ ਆ ਜਾਣ ਆ ਜਾਓ ਜੀ ਇੱਧਰ ਆ ਜਾਓ ਜਿਨ੍ਹਾਂ ਨੇ ਪ੍ਰਾਈਸ ਦੱਸਣਾ ਆ ਜਾਓ ਹਾਂਜੀ ਇਹ ਗੱਡੀ ਕਿਹੜੀ ਹੈ ਜੀ ਇਹ ਵੀਰੇ 2010 ਮਾਡਲ ਦੀ ਨੋਵਾ G4 ਹੈ ਅੱਛਾ ਜੀ ਠੀਕ ਹੈ ਜੀ 4.25 ਲੱਖ ਦਾ ਪ੍ਰਾਈਸ ਹੈ ਜੀ ਫਸਟ ਓਨਰ ਗੱਡੀ ਹੈ 85000 ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ ਅੱਛਾ ਜੀ 86000 ਦੇ ਆਸ-ਪਾਸ ਚੱਲੀ ਹੋਈ ਹੈ ਅੱਛਾ ਜੀ ਤੇ ਲਾਸਟ ਗੱਡੀ 380000 ਦੀ ਆਪਾਂ ਦੇ ਦਾਂਗੇ ਫਾਈਨਲ ਯੈਸ ਨੋ ਵਾਲੀ ਗੱਲ 380000 ਹਾਂਜੀ ਹਾਂ ਠੀਕ ਹੈ ਜੀ ਤੁਸੀਂ ਦੇਖ ਸਕਦੇ ਆ ਚੰਡੀਗੜ੍ਹ 01 ਨੰਬਰ ਹੈਗਾ ਅੱਗੋਂ ਕੰਡੀਸ਼ਨ ਇਹ ਹੈਗੀ ਹੈ ਗੱਡੀ ਦੀ ਬਾਕੀ ਆਪਾਂ ਤੁਹਾਨੂੰ ਪੂਰੀ ਪ੍ਰੋਪਰ ਤਰੀਕੇ ਨਾਲ ਨਹੀਂ ਦਿਖਾ ਸਕਦੇ ਕਿਉਂਕਿ ਵੀਡੀਓ ਲੰਬੀ ਹੋ ਜਾਣੀ ਹੈ ਨੈਕਸਟ ਗੱਡੀ ਕਿਹੜੀ ਹੈ ਜੀ ਨੈਕਸਟ ਵੀਰੇ ਇਓਨ ਖੜੀ ਆਪਣੇ ਕੋਲ ਇਓਨ 2014 ਮਾਡਲ ਹੈ ਅੱਛਾ ਜੀ ਫਸਟ ਸੈਕਿੰਡ ਓਨਰ ਹੈ ਇਹ ਅੱਛਾ ਜੀ ਲਾਸਟ ਇਹਦਾ 225000 ਰੇਟ ਹੈ ਲਾਸਟ 210000 ਦੀ ਆਪਾਂ ਗੱਡੀ ਦਵਾਂਗੇ 14 ਮਾਡਲ ਫਸਟ ਓਨਰ 85000 ਚੱਲੀ ਹੋਈ ਹੈ ਇਹ ਅੱਛਾ ਜੀ
ਠੀਕ ਹੈ ਦੇਖ ਸਕਦੇ ਯਾਰ ਇਹਦਾ ਵੀ ਚੰਡੀਗੜ੍ਹ 01 ਇਹ ਸੇਮ ਨੰਬਰ ਤੁਹਾਡੇ ਕੋਲ ਵਾਧੂ ਨਹੀਂ ਆ ਗੱਡੀਆਂ ਨਾ ਸਰ ਆਪਾਂ ਕਰਦੇ ਹੀ ਲੋਕਲ ਲੱਗਦੀ ਆਪਾਂ ਤਕਰੀਬਨ ਗੱਡੀ ਦਾ ਕੰਮ ਹੀ ਨਹੀਂ ਕਰਦੇ ਅੱਛਾ ਲੋਕਲ ਦਾ ਹੀ ਕਰਦੇ ਜੇ ਬਾਹਰਲਾ ਵੀ ਹੁੰਦਾ ਤਾਂ ਅਸੀਂ ਨੰਬਰ ਲਵਾ ਕੇ ਦਿੰਨੇ ਆ ਹਾਂਜੀ ਠੀਕ ਹੈ ਨੂੰ ਬੜੀ ਅੱਛੀ ਸਰਵਿਸ ਮਿਲੇ ਉਹ ਕਸਟਮਰ ਨੂੰ ਖੱਜਲ ਹੋਣ ਦੀ ਲੋੜ ਨਹੀਂ ਪੈਂਦੀ ਨਹੀਂ ਤਾਂ ਅਗਰ ਕਿਸੇ ਤੋਂ ਬਾਹਰਲੀ ਨੰਬਰ ਦੀ ਕਾਰ ਲੈਂਦਾ ਫਿਰ ਉਹਨੂੰ ਐਨਓਸੀ ਲੈਣੀ ਪੈਂਦੀ ਹੈ ਫਿਰ ਉਹਨੂੰ ਪੈਸੇ ਨਾਲ ਟੈਕਸ ਭਰਨਾ ਪੈਂਦਾ ਫਿਰ ਉਹੀ ਗੱਡੀ ਉਹਨੂੰ 40,000 ਮਹਿੰਗੀ ਪੈਂਦੀ ਹੈ ਸਾਡਾ ਕੰਮ ਨਹੀਂ ਹੈ ਅਸੀਂ ਲੋਕਲ ਨੰਬਰ ਦੀ ਕਾਰ ਬੰਦੇ ਨੂੰ ਦਿੰਨੇ ਆ ਤਾਂ ਕਿ ਉਹਨੂੰ ਕੋਈ ਪ੍ਰੋਬਲਮ ਨਾ ਆਏ ਇਸ ਲਈ ਜਾ ਕੇ ਕਾਰ ਟ੍ਰਾਂਸਫਰ ਹੁੰਦੀ ਹੈ ਕੋਈ ਖਰਚਾ ਨਹੀਂ ਹੈਗਾ 520 ਰੁਪਏ ਚ ਕਾਰ ਨਾਮ ਹੋ ਜਾਂਦੀ ਜੀ ਲੋਕਲ ਜਿਹੜਾ ਟੈਕਸ ਬੰਦੇ ਨੂੰ 40,000 ਖਰਚਣਾ ਪੈਂਦਾ ਬਾਹਰ ਦੀ ਗੱਡੀ ਲੈ ਕੇ ਸਾਡਾ 500 ਰੁਪਏ ਚ ਨਾਮ ਕਰਾ ਲੈਂਦਾ ਹਾਂਜੀ ਇਹ ਵਧੀਆ ਇਹ ਚੀਜ਼ ਹੈ ਠੀਕ ਹੈ ਜੀ ਨੈਕਸਟ ਗੱਡੀ ਜੀ ਨੈਕਸਟ ਦੇ 12 ਮਾਡਲ ਹੈਗੀ ਜੀ ਅੱਛਾ ਜੀ ਚੰਡੀਗੜ੍ਹ ਦਾ ਨੰਬਰ ਹੈ ਜੀ ਸੈਕੰਡ ਓਨਰ ਹੈ ਅੱਛਾ ਜੀ W8 ਵਰਜਨ ਹੈ ਜੀ ਟਾਪ ਮਾਡਲ ਹੈ ਕਾਰ ਬਿਲਕੁਲ ਸਾਫ ਸੁਥਰੀ ਹੈ ਸਿਕ ਕਾਟਨ 에어 ਬੈਗਸ ਹੈਗੇ ਆ ਅਲੋਈ ਵੀਲ ABS ਆਡੀਓ ਕੰਟਰੋਲ ਸਟੀਅਰਿੰਗ ਤੇ ਕਲਾਈਮੇਟ ਕੰਟਰੋਲ ਮਤਲਬ ਸਾਰਾ ਕੁਝ ਹੈ ਇੰਜਨ ਗੇਅਰ ਦੀ ਫੁੱਲ ਟਾਈਟ ਹੈ ਉਹਦੀ ਸਾਡੀ ਗਾਰੰਟੀ ਹੈ ਇੰਸ਼ੋਰੈਂਸ ਹੈਗੀ ਕਾਰ ਦੀ ਅੱਛਾ ਜੀ ਤੇ ਲੋਕਲ ਨੰਬਰ ਹੈ ਸਿੱਧੀ ਟ੍ਰਾਂਸਫਰ ਹੋ ਜਾਏਗੀ ਬੰਦੇ ਨੂੰ ਤੇ ਇਹਦਾ ਪ੍ਰਾਈਸ ਆਪਾਂ ਰੱਖਿਆ ਹੈ ਜੀ 5,25,000 ਮੈਂ ਤੁਹਾਨੂੰ 4,75,000 ਰੁਪਏ ਦੀ ਕਾਰ ਯੈਸ ਨੂੰ ਦੇ ਦੂੰਗਾ ਅੱਛਾ ਜੀ ਠੀਕ ਹੈ ਜੀ ਤੇ ਦੇਖ ਸਕਦੇ ਹੋ ਨੰਬਰ ਜਿਹੜਾ ਹੈਗਾ ਵਾ ਚੰਡੀਗੜ੍ਹ 01 ਕੰਡੀਸ਼ਨ ਆ ਬਾਕੀ ਪੂਰੀ ਤੁਹਾਨੂੰ ਨਹੀਂ ਵਿਖਾ ਸਕਦੇ ਕਿਉਂਕਿ ਵੀਡੀਓ ਲੰਬੀ ਹੋ ਗਈ ਹੈ ਪਹਿਲਾਂ ਹੀ ਹੋਰ ਹੈਗੀ ਜੀ ਕੋਈ ਤੇ ਹੋਰ ਦਿਖਾਉਂਦੇ ਆ ਤੁਹਾਨੂੰ ਗੱਡੀਆਂ ਤੇ ਆ ਜਾਓ ਵੀਰ ਜੀ ਜਿੰਨਾ ਸਟਾਕ ਹੋਏ ਖੜਾ ਇਸ ਤੋਂ ਇੰਨਾ ਹੀ ਸਟਾਕ ਸਾਡੇ ਕੋਲ ਘਰੇ ਖੜਾ ਅਵੇਲੇਬਲ ਅੱਛਾ ਜੀ 2009 ਮਾਡਲ ਹੈ ਜੀ ਚੰਡੀਗੜ੍ਹ ਦਾ ਨੰਬਰ ਹੈ ਸੈਕੰਡ ਓਨਰ ਹੈ ਅੱਛਾ ਜੀ ਵਾਈਟ ਕਲਰ ਹੈ ਆਲ ਓਰੀਜਨਲ ਹੈ ਅਲੋਏ ਲੱਗੇ ਜੀ ਟਾਇਰ ਲੱਗੇ ਸਿਸਟਮ ਲੱਗਿਆ ਲੈਦਰ ਸੀਟਾਂ ਹੈਗੀਆਂ ਰਿਮੋਟ ਵਾਲੀ ਚਾਬੀ ਹੈ ਕਾਰ 90,000 ਚੱਲੀ ਹੋਈ ਹੈ ਜਨਵਨ ਠੀਕ ਹੈ ਜੀ ਇੰਸ਼ੋਰੈਂਸ ਵੀ ਹੈਗੀ ਸਭ ਕੁਝ ਹੈਗਾ ਇਹ ਕਾਰ ਤੁਹਾਨੂੰ 2.25 ਲੱਖ ਰੁਪਏ ਡਿਮਾਂਡ ਹੈ ਜੀ 1,95,000 ਰੁਪਏ ਦੀ ਕਾਰ ਯੈਸ ਨੂੰ ਮਿਲ ਜਾਏਗੀ ਓਕੇ ਜੀ ਤੇ ਦੇਖ ਸਕਦੇ ਯਾਰ ਚੰਡੀਗੜ੍ਹ ਨੰਬਰ ਆ ਕੰਡੀਸ਼ਨ ਤੁਹਾਡੇ ਸਾਹਮਣੇ ਆ ਨੈਕਸਟ ਗੱਡੀ ਜੀ ਇਹ i20 ਹੈ ਜੀ 2009 ਮਾਡਲ ਹੈ HR ਨੰਬਰ ਹੈ ਇਹ ਮੈਗਨਾ ਮਾਡਲ ਹੈ ਜੀ ਅੱਛਾ ਜੀ ਇਹ ਸੈਕੰਡ ਓਨਰ ਹੈ ਸਾਫ ਸੁਥਰੀ ਕਾਰ ਹੈ ਆਲਮੋਸਟ ਓਰੀਜਨਲ ਪੇਂਟ ਦੀ ਹੈਗੀ ਹੈ ਅੱਛਾ ਜੀ ਇਹ ਪੈਟਰੋਲ ਵਰਜਨ ਹੈ ਇਹਦਾ ਪ੍ਰਾਈਸ ਆਪਾਂ 2.25 ਲੱਖ ਰੁਪਏ ਲੱਖਿਆ 1,85,000 ਰੁਪਏ ਦੀ ਇਸ ਨੂੰ ਕਾਰ ਮਿਲ ਜੇਗੀ ਤੁਹਾਨੂੰ ਅੱਛਾ ਜੀ ਤੇ ਦੇਖ ਸਕਦੇ ਹੋ ਤੁਸੀਂ ਇਹ ਪਿੱਛੇ ਦੀ ਕੰਡੀਸ਼ਨ ਹੈ ਨੰਬਰ VIP ਹੈਗਾ ਇਹਦਾ ਨਹੀਂ VIP 12 123 ਹੈ ਨਾ ਅੱਛਾ 1235 VIP ਹੋ ਗਿਆ ਇੱਕ ਆ ਰਹੀ ਭਾਜੀ ਗੈਸ ਕੁੜੀ ਤੇ ਇੱਕ ਹੋਰ ਹੈਗੀ ਇਹ ਗੱਡੀ ਇਹ ਵਾਲੀ ਹੈ ਤੇ ਇਹ ਵੀ ਤੁਹਾਨੂੰ ਵਿਖਾਉਨੇ ਆ ਤੇ ਆ ਜਾਓ ਭਾਜੀ ਤੇ ਇੱਕ ਆ ਹੈਗੀ ਇਹ ਗੱਡੀ ਇਹ ਭਾਜੀ ਆ ਜਾਓ ਇਹ ਵੀਰੇ ਹੋਂਡਾ ਜੈਜ਼ ਹੈ ਹੋਂਡਾ ਜੈਜ਼ ਹਾਂਜੀ ਠੀਕ ਹੈ ਜੀ ਇਹ ਸੈਕੰਡ ਓਨਰ ਕਾਰ ਹੈ ਇਹ ਸਾਰੀ ਓਰੀਜਨਲ ਹੈ ਤਕਰੀਬਨ ਇਹ ਅੱਛਾ ਜੀ ਠੀਕ ਹੈ ਜੀ 2,25,000 ਰੁਪਇਆ ਰੇਟ ਹੈ ਇਹਦਾ ਬਾਕੀ ਮੌਕੇ ਤੇ 2-5-10 ਦੀ ਆਪਾਂ ਗੱਡੀ ਦੇ ਦਾਂ 2 ਦੀ ਦੇ ਦਾਂਗੇ ਗੱਡੀ ਆਪਾਂ ਲਾਸਟ ਫਾਈਨਲ 2 ਦੀ ਓਕੇ ਤੇ ਵੇਖ ਸਕਦੇ ਹੋ HR 51 ਨੰਬਰ ਇਹ ਤੁਹਾਡੇ ਸਾਹਮਣੇ ਆ ਇਹਦੇ ਵਿੱਚ ਇੱਕ ਆਪਸ਼ਨ ਹੋਰ ਵੀ ਹੈ ਇਹ ਕਈ ਗੱਡੀਆਂ ਕੇਅਰ ਆਫ ਟ੍ਰਾਂਸਫਰ ਵੀ ਹੋ ਜਾਂਦੀਆਂ ਨੇ 5,000 ਰੁਪਇਆ ਲੱਗਦਾ ਆ ਜੇ ਬੰਦਾ ਨੰਬਰ ਇੱਧਰ ਦਾ ਨਹੀਂ ਲਵਾਉਣਾ ਚਾਹੁੰਦਾ ਤਾਂ ਅਸੀਂ ਕੇਅਰ ਆਫ ਟ੍ਰਾਂਸਫਰ ਵੀ ਕਰਾ ਦਿੰਨੇ ਆ ਉਹਦਾ 5,000 ਖਰਚਾ ਅਲੱਗ ਤੋਂ ਲੱਗੇਗਾ ਅੱਛਾ ਜੀ NOC ਮੰਗੇਗਾ NOC ਆਪਾਂ ਦੇ ਦਾਂਗੇ ਕੇਅਰ ਆਫ ਟ੍ਰਾਂਸਫਰ ਮੰਗੇਗਾ ਕੇਅਰ ਆਫ ਟ੍ਰਾਂਸਫਰ ਦੇ ਦਾਂਗੇ ਨੰਬਰ ਕਹੇਗਾ ਲਵਾਉਣ ਨੂੰ ਆਪਾਂ ਖਰਚਾ ਅਗਲੇ ਦਾ ਹੋਊਗਾ ਨੰਬਰ ਵੀ ਲਵਾ ਦਾਂਗੇ ਆਪਾਂ ਓਕੇ ਜੀ ਠੀਕ ਹੈ ਜੀ ਹੋਰ ਵੀ ਹੈਗੀਆਂ ਗੱਡੀਆਂ ਹੋਰ ਵੀਰੇ ਹਾਂ ਪਿੱਛੇ ਵੀ ਖੜੀਆਂ ਨੇ ਤਕਰੀਬਨ 5-7 ਗੱਡੀਆਂ ਹੋਰ ਖੜੀਆਂ ਨੇ ਮਤਲਬ ਚਲੋ ਇੱਥੇ ਹੀ ਸਾਰੀਆਂ ਤਕਰੀਬਨ ਸੈੱਟ ਕਾਫੀ ਹੈ ਆਪਣੇ ਕੋਲ ਸਟਾਕ ਜਿੰਨਾ ਉਰੇ ਖੜਾ ਹੈ ਇਸ ਤੋਂ ਵੱਧ ਸਾਡੇ ਕੋਲ ਗਰਾਊਂਡ 'ਚ ਖੜਾ ਹੈ ਸਟਾਕ ਹੋਰ ਅੱਛਾ ਜੀ ਠੀਕ ਹੈ ਜੀ ਉਰੇ ਸਾਨੂੰ ਪਾਰਕਿੰਗ ਦੀ ਸਮੱਸਿਆ ਹੋਣ ਕਾਰਨ ਅਸੀਂ ਉਰੇ ਗੱਡੀਆਂ ਥੋੜੀਆਂ ਘੱਟ ਡਿਸਪਲੇ ਕਰੀਆਂ ਹੋਈਆਂ ਨੇ ਹਾਂਜੀ ਹਾਂਜੀ ਠੀਕ ਹੈ ਗੱਡੀਆਂ ਤਕਰੀਬਨ ਆਪਣੇ ਕੋਲ ਘੱਟ ਤੋਂ ਘੱਟ ਬਜਟ ਦੀਆਂ ਵੀ ਹੈਗੀਆਂ ਨੇ ਵੱਧ ਤੋਂ ਵੱਧ ਵਾਲੀਆਂ ਵੀ ਹੈਗੀਆਂ ਨੇ ਅੱਛਾ ਸਾਰੀਆਂ ਹੀ ਨੇ ਸਾਰੀਆਂ ਨੇ ਓਕੇ ਜੀ ਬਾਕੀ ਆਪਾਂ ਨੈਕਸਟ ਟਾਈਮ ਵੀਡੀਓ 'ਚ ਤੁਹਾਨੂੰ ਜਿਹੜਾ ਵਾ ਵੀਡੀਓ ਬਣਾ ਕੇ ਤੇ ਦਿਖਾਉਂਦੇ ਰਵਾਂਗੇ ਗੱਡੀਆਂ ਇਨਫੋਰਮੇਸ਼ਨ ਦਿੰਦੇ ਰਵਾਂਗੇ ਠੀਕ ਹੈ ਜੀ ਕੋਈ ਨਹੀਂ ਵੀਰੇ ਕੋਈ ਗੱਲ ਨਹੀਂ ਓਕੇ ਜੀ ਆਲ ਰਾਈਟ ਗਾਈਸ ਇਹ ਸੀਗੀ ਸਾਡੀ ਵੀਡੀਓ ਇਹਦੇ ਵਿੱਚ ਅਸੀਂ ਤੁਹਾਨੂੰ ਗੱਡੀਆਂ ਵਿਖਾਈਆਂ ਤੇ ਪ੍ਰਾਈਜ਼ ਵੀ ਦੱਸਿਆ ਵਾ ਜੇ ਤੁਹਾਨੂੰ ਸ਼ੋਪ ਵਾਲਿਆਂ ਦਾ ਕੰਟੈਕਟ ਨੰਬਰ ਤੇ ਐਡਰੈਸ ਚਾਹੀਦਾ ਉਹ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਤੇ ਤੁਸੀਂ ਸ਼ੋਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਫੋਨ ਤੇ ਵੀ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਪ੍ਰਾਈਜ਼ ਸਹੀ ਲੱਗਾ ਜੇ ਤੁਸੀਂ ਕੋਈ ਗੱਡੀ ਲੈਣਾ ਚਾਹੁੰਦੇ ਹੋ ਤੁਹਾਨੂੰ ਪਸੰਦ ਆਈਏ ਤੇ ਜ਼ਰੂਰ ਆਓ ਯਾਰ ਇੱਥੇ ਚੰਗੀ ਤਰ੍ਹਾਂ ਵੇਖ ਕੇ ਪੂਰੀ ਜਾਂਚ ਪੜਤਾਲ ਕਰਕੇ ਇੱਥੋਂ ਲੈ ਕੇ ਜਾਓ ਤੁਸੀਂ ਗੱਡੀ ਤੇ ਜੇ ਤੁਹਾਨੂੰ ਪ੍ਰਾਈਜ਼ ਸਹੀ ਲੱਗਾ ਸਭ ਕੁਝ ਸਹੀ ਲੱਗਾ ਤੇ ਜ਼ਰੂਰ ਲੈ ਕੇ ਜਾਓ ਬਾਕੀ ਹੋਰ ਵੀ ਤੁਹਾਡੇ ਲਈ ਵੀਡੀਓ ਲਿਆਉਂਦੇ ਰਵਾਂਗੇ ਤੇ ਜੇ ਵਧੀਆ ਲੱਗੀ ਵੀਡੀਓ ਤੇ ਲਾਈਕ ਕਰਿਓ ਕਮੈਂਟ ਕਰਿਓ ਤੇ ਸ਼ੇਅਰ ਵੀ ਕਰਿਓ ਦੂਜਿਆਂ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬੈਲ ਆਈਕਨ ਨੂੰ ਆਲ ਤੇ ਕਰਕੇ ਕਰ ਲਿਓ ਪ੍ਰੈਸ ਤਾਂ ਜੋ ਆਉਣ ਵਾਲੀਆਂ ਵੀਡੀਓ ਜਦੋਂ ਅਸੀਂ ਅਪਲੋਡ ਕਰਾਂਗੇ ਨਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਤੁਹਾਨੂੰ ਤੇ ਮਿਲਦੇ ਆ ਨੈਕਸਟ ਵੀਡੀਓ 'ਚ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ